ਗੁੱਡ ਈਵਨਿੰਗ ਐਂਡ ਸਤਿ ਸ਼੍ਰੀ ਅਕਾਲ ਵਿਕਟਰੀ ਵੇ ਪੰਜਾਬ 'ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਕਲਾਸ ਵਿੱਚ ਜਿਸ ਤਰੀਕੇ ਨਾਲ ਤੁਹਾਨੂੰ ਪਹਿਲਾਂ ਕਿਹਾ ਗਿਆ ਸੀ ਵੀ ਸੰਵਿਧਾਨ ਦੇ ਐਮ ਸੀ ਕਿਊ ਆਪਾਂ ਕੋਨਸਟੀਟਿਊਸ਼ਨ ਦੇ ਐਮ ਸੀ ਕਿਊ ਜੋ ਆਪਣੇ ਪ੍ਰੀਵੀਅਸ ਈਅਰ ਐਗਜ਼ਾਮ ਦੇ ਵਿੱਚ ਅਡੋਟ ਐਗਜ਼ਾਮ ਦੇ ਵਿੱਚ ਆਏ ਆ ਉਹ ਤੁਹਾਡੇ ਅੱਗੇ ਲੈ ਕੇ ਆਉਂਦੇ ਜਾਣਗੇ, ਤਾਂ ਜੋ ਤੁਹਾਨੂੰ ਇਹ ਚੀਜ਼ ਦਿਖਾਈ ਜਾ ਸਕੇ ਕਿ ਜੋ ਆਪਾਂ ਕਲਾਸ ਲਗਾ ਰਹੇ ਹਾਂ, ਡਿਟੇਲ ਕਲਾਸਿਸ ਕਰ ਰਹੇ ਹਾਂ ਸੰਵਿਧਾਨ ਦੀਆਂ, ਉਹ ਐਗਜ਼ਾਮ ਓਰੀਐਂਟਡ ਆ, ਜਿੰਨਾ ਐਗਜ਼ਾਮ ਦੇ ਵਿੱਚ ਆਪਣੇ ਤੋਂ ਪੁੱਛਿਆ ਜਾਂਦਾ ਆਪਾਂ ਉਨੀ ਡਿਟੇਲ ਕਰ ਰਹੇ ਹਾਂ, ਠੀਕ ਹੈ। ਉਸ ਤੋਂ ਬਾਅਦ ਕਿ ਆਪਾਂ ਕੋਈ ਡਿਟੇਲ ਨਹੀਂ ਕਰ ਰਹੇ। ਚਲੋ ਫਿਰ ਅੱਜ ਦੀ ਕਲਾਸ ਆਪਾਂ ਕਰਦੇ ਹਾਂ ਸਟਾਰਟ। ਪਹਿਲਾ ਕੁਸ਼ਚਨ ਆਪਣੇ ਕੋਲ ਕੀ ਆ, ਕੋਨਸਟੀਟਿਊਸ਼ਨ ਆਫ ਇੰਡੀਆ ਵਾਜ਼ ਅਡੋਪਟਡ ਬਾਏ, ਕਈ ਕਹਿ ਰਹੇ ਆ ਵੀ ਸੰਵਿਧਾਨ ਨੂੰ ਕਿਹਨੇ ਅਡੋਪਟ ਕੀਤਾ ਸੀ, ਇਹਦਾ ਆਪਸ਼ਨ ਹੈਗੀ ਆਪਣੇ ਕੋਲ ਸੀ, ਸੰਵਿਧਾਨ ਨੂੰ ਕਿਹਨੇ ਅਡੋਪਟ ਕੀਤਾ ਸੀ, ਕੋਨਸਟੀਟਿਊਐਂਟ ਅਸੈਂਬਲੀ ਨੇ। ਹੁਣ ਕੋਨਸਟੀਟਿਊਐਂਟ ਅਸੈਂਬਲੀ ਦੇ ਨਾਲ ਰਿਲੇਟਡ ਤੁਹਾਨੂੰ ਯਾਦ ਹੋਣਾ ਚਾਹੀਦਾ ਮਿਸ਼ਨ, ਵੀ ਕਿਸ ਮਿਸ਼ਨ ਅੰਡਰ ਬਣੀ ਆ, ਯਾਦ ਕਰਨਾ ਹੈ, ਠੀਕ ਹੈ। ਇਹਦੀ ਕਲਾਸਿਸ ਚੈੱਕ ਕਰਨੇ ਆ ਕਿੰਨੇ ਮੈਂਬਰ ਸੀ, ਠੀਕ ਹੈ। ਔਰ ਸੰਵਿਧਾਨ ਸਭਾ ਦਾ ਪਹਿਲਾ ਸੈਸ਼ਨ ਠੀਕ ਹੈ, ਸੰਵਿਧਾਨ ਸਭਾ ਦਾ ਨੇਚਰ ਕੀ ਸੀ, ਕਿੱਦਾਂ ਚੁਣੀ ਗਈ ਹੋਈ ਸੀ ਆਪਣੀ ਸੰਵਿਧਾਨ ਸਭਾ ਨੇਚਰ, ਠੀਕ ਹੈ। ਔਰ ਸੰਵਿਧਾਨ ਸਭਾ ਦਾ ਆਪਣੇ ਕੋਲ ਕਿੱਧਰ, ਮਤਲਬ ਕਿ ਕਦੋਂ ਸੰਵਿਧਾਨ ਆਪਣਾ ਬਣ ਕੇ ਰੈਡੀ ਹੋ ਚੁੱਕਿਆ ਸੀ, ਔਰ ਕਦੋਂ ਆਪਣਾ ਸੰਵਿਧਾਨ ਲਾਗੂ ਕੀਤਾ ਗਿਆ, ਇੰਪਲੀਮੈਂਟ ਕੀਤਾ ਗਿਆ ਵੀ। ਹੁਣ ਸੰਵਿਧਾਨ ਸਭਾ ਦੇ ਨਾਲ ਤੁਹਾਨੂੰ ਇਹ ਗੱਲਾਂ ਪਤਾ ਹੋਣੀਆਂ ਜ਼ਰੂਰੀ ਆ। ਇਹਦਾ ਆਪਾਂ ਫੁੱਲ ਜੋ ਆਪਣੀ ਪਹਿਲੀ ਕਲਾਸ ਸੰਵਿਧਾਨ ਸਭਾ ਦੀ ਉਹ ਵਿੱਚ ਆਪਾਂ ਕੀਤਾ, ਸੰਵਿਧਾਨ ਸਭਾ ਦਾ ਮਿਸ਼ਨ ਕੀ ਆ, ਕੈਬਨਿਟ ਮਿਸ਼ਨ ਆ ਬਈ, ਕਿਹੜਾ ਮਿਸ਼ਨ ਆ, ਕੈਬਨਿਟ ਮਿਸ਼ਨ। ਦੂਜੀ ਗੱਲ, ਸੰਵਿਧਾਨ ਸਭਾ ਦੇ ਮੈਂਬਰਾਂ ਦੀ ਗਿਣਤੀ 399, ਔਰ ਜਦੋਂ ਪਾਕਿਸਤਾਨ ਬਣ ਗਿਆ ਆਫਟਰ ਪਾਕਿਸਤਾਨ ਦੀ ਡਿਮਾਂਡ 299 ਰਹਿ ਗਈ ਸੀ। ਪਹਿਲਾ ਸੈਸ਼ਨ 9 ਦਸੰਬਰ, ਠੀਕ ਹੈ। ਨੇਚਰ ਕੀ ਸੀ ਸੰਵਿਧਾਨ ਸਭਾ ਦਾ, ਪਾਰਟਲੀ ਇਲੈਕਟਡ ਐਂਡ ਪਾਰਟਲੀ ਨੋਮੀਨੇਟਡ, ਠੀਕ ਹੈ। ਪਾਰਟੀ ਇਲੈਕਟਡ ਮਤਲਬ ਕਿ ਅੱਧੇ ਬੰਦੇ ਆਪਣੇ ਚੁਣੇ ਹੋਏ ਸੀ, ਅੱਧੇ ਬੰਦੇ ਆਪਣੀ ਨਾਮਜ਼ਦਗੀ ਕੀਤੀ ਹੋਈ ਸੀ। ਆਪਣਾ ਸੰਵਿਧਾਨ ਕਦੋਂ ਬਣ ਕੇ ਰੈਡੀ ਹੋ ਚੁੱਕਿਆ ਸੀ, 26 ਨਵੰਬਰ 1949, ਠੀਕ ਹੈ। ਔਰ ਆਪਣੇ ਸੰਵਿਧਾਨ ਲਾਗੂ ਕਰਨ ਦੀ ਡੇਟ ਕਿੰਨੀ ਹੈ, 26 ਜਨਵਰੀ 1950, ਇਹ ਚੀਜ਼ ਧਿਆਨ ਚ ਰੱਖਣੀ ਹੈ। ਦਾ ਚੇਅਰਮੈਨ ਆਫ ਡਰਾਫਟਿੰਗ ਕਮੇਟੀ ਆਫ ਇੰਡੀਅਨ ਕੋਨਸਟੀਟਿਊਸ਼ਨ ਡਾਕਟਰ ਬੀ ਆਰ ਅੰਬੇਡਕਰ, ਡਰਾਫਟਿੰਗ ਕਮੇਟੀ ਦਾ ਚੇਅਰਮੈਨ ਕੌਣ ਸੀ ਬਈ, ਡਾਕਟਰ ਬੀ ਆਰ ਅੰਬੇਡਕਰ ਸਾਹਿਬ ਸੀਗੇ, ਉਹ ਡਰਾਫਟਿੰਗ ਕਮੇਟੀ ਦੇ ਚੇਅਰਮੈਨ ਸੀਗੇ। ਅੱਗੇ ਡਰਾਫਟਿੰਗ ਕਮੇਟੀ ਦੇ ਡਾਕਟਰ ਬੀ ਆਰ ਅੰਬੇਡਕਰ ਨੂੰ ਮਿਲਾ ਕੇ ਕਿੰਨੇ ਮੈਂਬਰ ਸੀ, 7 ਮੈਂਬਰ ਸੀ ਬਈ। ਤਾਂ ਹੁਣ ਕੀ ਕੁਸ਼ਚਨ ਕੀ ਪੁੱਛਿਆ ਗਿਆ ਵੀ ਡਾਕਟਰ ਬੀ ਆਰ ਅੰਬੇਡਕਰ ਦੀ ਸੰਵਿਧਾਨ ਸਭਾ ਦੇ ਡਰਾਫਟਿੰਗ ਕਮੇਟੀ ਦੇ ਕਿੰਨੇ ਮੈਂਬਰ ਸੀ, 6 ਆ, ਟੋਟਲ 7 ਸੀ, ਡਾਕਟਰ ਬੀ ਆਰ ਅੰਬੇਡਕਰ ਸਮੇਤ 7 ਬੰਦੇ। ਹੁਣ ਡਾਕਟਰ ਆਪਣੇ ਕੋਲ ਡਰਾਫਟਿੰਗ ਕਮੇਟੀ ਦੇ ਕਿੰਨੇ ਕਿਹੜੇ ਕਿਹੜੇ ਮੈਂਬਰਸ ਆ, ਡਰਾਫਟਿੰਗ ਕਮੇਟੀ, ਠੀਕ ਹੈ, ਡਰਾਫਟਿੰਗ ਕਮੇਟੀ ਦੇ ਆਪਣੇ ਕੋਲ ਕਿੰਨੇ ਮੈਂਬਰਸ ਆ, 7 ਮੈਂਬਰਸ ਆ। ਪਹਿਲਾ ਡਾਕਟਰ ਬੀ ਆਰ ਅੰਬੇਡਕਰ, ਇਹ ਤਾਂ ਯਾਦ ਕਰ ਲੈਣਾ, ਇਹ ਤਾਂ ਹੈਡ ਹੀ ਸੀਗੇ ਡਾਕਟਰ ਉਹਦੇ ਸੰਵਿਧਾਨ ਡਰਾਫਟਿੰਗ ਕਮੇਟੀ ਦੇ। ਦੂਜਾ
ਆਪਣੇ ਕੋਲੇ ਇੱਕ ਆਪਾਂ ਕਲਾਸ ਵਿੱਚ ਟ੍ਰਿਕ ਦੇ ਤਰੀਕੇ ਨਾਲ ਕੀਤਾ ਸੀ ਵੀ ਇੱਕ ਤਾਂ ਆਪਣੇ ਕੋਲੇ ਹਿੰਦੂ ਨੇਮ ਆ, ਇੱਕ ਮੁਸਲਿਮ ਨੇਮ ਆ। ਹਿੰਦੂ ਨੇਮ ਕਿਹੜਾ, ਮੁਸਲਿਮ ਨੇਮ ਕਿਹੜਾ? ਸੈਯਦ ਮੁਹੰਮਦ। ਹਿੰਦੂ ਨੇਮ ਕਿਹੜਾ? ਮਾਧਵ ਰਾਓ। ਠੀਕ ਹੈ, ਹੋਰ ਕੌਣ ਸੀ? ਕੇ ਐਮ ਮੁਨਸ਼ੀ। ਹੋਰ ਕੌਣ ਸੀ? ਟੀ ਟੀ ਕ੍ਰਿਸ਼ਨਾ ਮਚਾਰੀ। ਮਚਾਰੀ ਔਰ ਆਪਾਂ ਕਲਾਸ ਵਿੱਚ ਕੀਤਾ ਸੀ ਸਵਾਮੀ। ਸਵਾਮੀ ਕਿਹੜੇ ਕਿਹੜੇ ਸੀ? ਇੱਕ ਆਪਣੇ ਕੋਲੇ ਗੋਪਾਲ ਸਵਾਮੀ, ਠੀਕ ਹੈ, ਦੂਜਾ ਸੀ ਆਪਣੇ ਕੋਲੇ ਕ੍ਰਿਸ਼ਨਾ ਸਵਾਮੀ। ਕ੍ਰਿਸ਼ਨਾ ਸਵਾਮੀ ਦਾ ਪੂਰਾ ਨਾਮ ਬਈ ਅਲਾਦੀ ਕ੍ਰਿਸ਼ਨਾ ਸਵਾਮੀ ਆ, ਠੀਕ ਹੈ। ਗੋਪਾਲ ਸਵਾਮੀ, ਸਵਾਮੀ ਬਈ ਇੱਕ ਵਾਰੀ ਹਾਫ ਹਾਫ ਨੇਮ ਆਪਾਂ ਇਹਨਾਂ ਦੇ ਯਾਦ ਕੀਤੇ ਸੀ ਵੀ ਯਾਦ ਕਰਨ ਵਾਸਤੇ, ਅਲਾਦੀ ਕ੍ਰਿਸ਼ਨਾ ਸਵਾਮੀ ਐਂਡ ਗੋਪਾਲ ਸਵਾਮੀ। ਅੱਗੇ ਕੁਸ਼ਚਨ ਕੀ ਆ, ਆਪਣੇ ਕੋਲ ਨੋਟ ਮੈਂਬਰਸ ਵੀ ਡਰਾਫਟਿੰਗ ਕਮੇਟੀ ਦਾ ਕੌਣ ਮੈਂਬਰ ਨਹੀਂ ਸੀ? ਸੈਯਦ ਮੁਹੰਮਦ ਮੁਸਲਿਮ ਨੇਮ ਸੀਗਾ, ਕੇ ਐਮ ਮੁਨਸ਼ੀ ਸਾਹਿਬ ਸੀਗੇ, ਏ ਕੇ ਅਈਅਰ। ਏ ਕੇ ਅਈਅਰ ਕੌਣ ਆ ਬਈ? ਅਲਾਦੀ ਕ੍ਰਿਸ਼ਨਾ ਸਵਾਮੀ ਅਈਅਰ, ਠੀਕ ਹੈ। ਉਹਨਾਂ ਦਾ ਪੂਰਾ ਨਾਮ ਕੀ ਆ? ਅਲਾਦੀ ਕ੍ਰਿਸ਼ਨਾ ਸਵਾਮੀ ਅਈਅਰ। ਔਰ ਇਹਦੇ ਵਿੱਚ ਆਪਣੇ ਕੋਲ ਕੀ ਆਪਸ਼ਨ ਬਣਦੀ ਆ? ਡੀ ਆਪਸ਼ਨ, ਵੀ ਡਾਕਟਰ ਜਵਾਹਰ ਲਾਲ ਨਹਿਰੂ ਸੀ, ਡਰਾਫਟਿੰਗ ਕਮੇਟੀ ਦੇ ਮੈਂਬਰ ਨਹੀਂ ਸੀ। ਔਰ ਆਪਣੇ ਕੋਲ ਅਗਲਾ ਕੁਸ਼ਚਨ ਹੈਗਾ, ਹੂ ਮੰਗ ਦੀ ਨੋਟ ਮੈਂਬਰ ਔਫ ਡਰਾਫਟਿੰਗ ਕਮੇਟੀ? ਡਰਾਫਟਿੰਗ ਕਮੇਟੀ ਦਾ ਮੈਂਬਰ ਕੌਣ ਨਹੀਂ ਸੀ? ਐਨ ਜੀ ਅਯੰਗਰ। ਇਹ ਕੌਣ ਵੀ ਐਨ ਜੀ ਅਯੰਗਰ? ਇਹ ਹੈਗੇ ਆਪਣੇ ਕੋਲ ਐਨ ਗੋਪਾਲ ਸਵਾਮੀ, ਗੋਪਾਲ ਸਵਾਮੀ ਅਯੰਗਰ। ਮੁਨਸ਼ੀ ਸਾਹਿਬ ਸੀਗੇ, ਸੈਯਦ ਮੁਹੰਮਦ ਵੀ ਇਹ, ਉਹਨਾਂ ਦਾ ਪੂਰਾ ਨਾਮ ਲਿਖਿਆ ਹੋਇਆ ਮੁਹੰਮਦ ਸਾਹਿਬ ਸੀਗੇ। ਬੀ ਐਨ ਰਾਓ ਆਪਣੇ ਕੋਲ, ਸੀ ਆਪਸ਼ਨ ਬਣ ਜੂਗੀ। ਅੱਗੇ, ਹੂ ਵਾਸ ਦੀ ਚੇਅਰਮੈਨ ਆਫ ਐਡਵਾਈਜ਼ਰੀ ਕਮੇਟੀ ਔਨ ਫੰਡਾਮੈਂਟਲ ਰਾਈਟਸ? ਠੀਕ ਹੈ, ਇਹਦਾ ਆਪਸ਼ਨ ਹੈਗੀ ਆਪਣੇ ਕੋਲ ਬੀ ਆਪਸ਼ਨ, ਸਰਦਾਰ ਪਟੇਲ। ਹੁਣ ਸਰਦਾਰ ਪਟੇਲ ਦੀਆਂ ਆਪਾਂ ਦੋ ਕਮੈਂਟਾਂ ਕੀਤੀਆਂ ਸੀ। ਪਹਿਲੀ ਕਮੇਟੀ ਪ੍ਰੋਵਿੰਸ਼ੀਅਲ ਕੌਂਸਟੀਟਿਊਸ਼ਨ ਕਮੇਟੀ, ਐਡਵਾਈਜ਼ਰੀ ਕਮੇਟੀ। ਐਡਵਾਈਜ਼ਰੀ ਕਮੇਟੀ ਕਾਹਦੇ 'ਤੇ ਐਡਵਾਈਸ ਦਿੰਦੀ ਸੀ? ਫੰਡਾਮੈਂਟਲ ਰਾਈਟਸ ਦੇ ਉੱਤੇ, ਮਾਈਨੋਰਿਟੀ ਉੱਤੇ, ਮਾਈਨੋਰਿਟੀ ਵੀ ਘੱਟ ਗਿਣਤੀ ਵਾਲੀ, ਠੀਕ ਹੈ। ਹੋਰ ਕਾਹਦੇ 'ਤੇ ਸੀ? ਟ੍ਰਾਈਬਲਸ ਦੇ ਉੱਤੇ। ਹੁਣ ਆਪਣੇ ਤੋਂ ਕੀ ਪੁੱਛਿਆ ਗਿਆ ਵੀ ਸਰਦਾਰ, ਹੂ ਵਾਸ ਦੀ ਚੇਅਰਮੈਨ ਆਫ ਐਡਵਾਈਜ਼ਰੀ ਕਮੇਟੀ, ਐਡਵਾਈਜ਼ਰੀ ਕਮੇਟੀ ਔਨ ਫੰਡਾਮੈਂਟਲ ਰਾਈਟਸ ਅਤੇ ਔਰ ਮਾਈਨੋਰਿਟੀ ਉੱਤੇ ਕੌਣ ਸੀਗਾ? ਸਰਦਾਰ ਪਟੇਲ। ਸਰਦਾਰ ਪਟੇਲ ਨੂੰ ਆਪਾਂ ਦੋਨੇ ਕਮੇਟੀਆਂ ਕਰ ਚੁੱਕੇ ਹਾਂ। ਅੱਗੇ, ਹੂ ਮੰਗ ਦੀ ਫੋਲੋਇੰਗ ਇਸ ਦੀ ਚੇਅਰਮੈਨ ਆਫ ਯੂਨੀਅਨ ਕੌਂਸਟੀਟਿਊਸ਼ਨ ਕਮੇਟੀ? ਇਹਦਾ ਆਪਣੇ ਕੋਲ ਹੈਗਾ ਸੀ, ਜਵਾਹਰ ਲਾਲ ਨਹਿਰੂ। ਨਹਿਰੂ ਸਾਹਿਬ ਦੀਆਂ ਆਪਾਂ ਕਲਾਸ, ਜਦੋਂ ਆਪਾਂ ਫਸਟ ਕਲਾਸ ਆ ਉਹ 'ਚ ਆਪਾਂ ਕਮੇਟੀਜ਼ ਕੀਤੀਆਂ ਸੀ, ਨਹਿਰੂ ਸਾਹਿਬ ਦੀਆਂ ਤਿੰਨ ਕਮੇਟੀਆਂ ਸੀ। ਇਸ ਤਰੀਕੇ ਨਾਲ ਯਾਦ ਕੀਤੀਆਂ ਸੀ, ਸਟੇਟ ਕਮੇਟੀ, ਯੂਨੀਅਨ ਪਾਵਰ ਕਮੇਟੀ ਔਰ ਤੀਜੀ ਯੂਨੀਅਨ ਕੌਂਸਟੀਟਿਊਸ਼ਨ ਕਮੇਟੀ। ਬਈ ਜ਼ਿਆਦਾ ਡਿਟੇਲ ਵਾਸਤੇ ਤੁਸੀਂ ਕਲਾਸਿਸ ਦੇਖ ਸਕਦੇ ਆ ਆਪਣੇ ਚੈਨਲ ਦੇ ਉੱਤੇ ਪਹਿਲਾਂ।
ਅੱਗੇ ਹੂ ਵਾਜ਼ ਦੀ ਚੇਅਰਮੈਨ ਆਫ ਪ੍ਰੋਵਿੰਸ਼ੀਅਲ ਕੋਨਸਟੀਟਿਊਸ਼ਨ ਕਮੇਟੀ, ਇਹ ਆਪਾਂ ਕੁਸ਼ਚਨ ਪਿੱਛੇ ਕਰਕੇ ਹਟੇ ਹਾਂ। ਪ੍ਰੋਵਿੰਸ਼ੀਅਲ ਕੋਨਸਟੀਟਿਊਸ਼ਨ ਕਮੇਟੀ ਦਾ ਹੈੱਡ ਕੌਣ ਸੀ? ਸਰਦਾਰ ਪਟੇਲ। ਠੀਕ ਹੈ, ਡੀ ਆਪਸ਼ਨ। ਅੱਗੇ ਹੂ ਅਮੰਗ ਦੀ ਫੋਲੋਇੰਗ ਵਰ ਦੀ ਮੈਂਬਰ ਆਫ ਡਰਾਫਟਿੰਗ ਕਮੇਟੀ, ਡਰਾਫਟਿੰਗ ਕਮੇਟੀ ਦਾ ਮੈਂਬਰ ਇਹਨਾਂ ਵਿੱਚੋਂ ਕੌਣ ਕੌਣ ਸੀ? ਠੀਕ ਹੈ, ਕੇ ਐਮ ਮੁਨਸ਼ੀ ਸਾਹਿਬ ਸੀਗੇ, ਅਲਾਦੀ ਕ੍ਰਿਸ਼ਨ ਸਵਾਮੀ ਸੀ, ਜਵਾਹਰ ਲਾਲ ਨਹਿਰੂ ਸੀਗਾ, ਨਹੀਂ ਸੀ ਬਈ, ਸਰਦਾਰ ਪਟੇਲ ਨਹੀਂ ਸੀਗੇ। ਸੋ ਆਪਣੇ ਕੋਲ ਵਨ ਐਂਡ ਥ੍ਰੀ ਸੀ ਆਪਸ਼ਨ ਬਈ। ਠੀਕ ਹੈ, ਅੱਗੇ ਦ ਫਸਟ ਡਰਾਫਟ ਆਫ ਕੋਨਸਟੀਟਿਊਸ਼ਨ ਵਾਸ ਪ੍ਰੀਪੇਅਰਡ ਬਾਏ ਬੀ ਐਨ ਰਾਓ, ਯਾਦ ਕਰ ਲੈਣਾ। ਅੱਗੇ ਹੂ ਵਾਜ਼ ਦੀ ਐਡਵਾਈਜ਼ਰ, ਵੀ ਸੰਵਿਧਾਨ ਸਭਾ ਦਾ ਐਡਵਾਈਜ਼ਰ ਸਲਾਹਕਾਰ ਕੌਣ ਸੀ, ਸਲਾਹ ਕੌਣ ਦਿੰਦਾ ਸੀ ਜ਼ਿਆਦਾ? ਬੀ ਐਨ ਰਾਓ। ਠੀਕ ਹੈ, ਹਾਊ ਮੈਨੀ ਸੈਸ਼ਨਸ ਇੰਡੀਅਨ ਕੋਨਸਟੀਟਿਊਂਟ ਅਸੈਂਬਲੀ, ਵੀ ਸੰਵਿਧਾਨ ਸਭਾ ਦੇ ਕਿੰਨੇ ਸੈਸ਼ਨਸ ਹੋਏ ਆ ਯਾਰ? ਠੀਕ ਹੈ, ਇਹ ਆਪਣੇ ਕੋਲ 11 ਸੈਸ਼ਨਸ, ਔਰ ਇਹਨਾਂ ਸੈਸ਼ਨਸ ਨੂੰ ਕਿੰਨਾ ਟਾਈਮ ਲੱਗਾ? 2 ਸਾਲ 11 ਮਹੀਨੇ 18 ਦਿਨ। ਠੀਕ ਹੈ, 11 ਸੈਸ਼ਨਸ ਬਈ। ਅੱਗੇ ਟਾਈਮ ਪੁੱਛਿਆ ਗਿਆ ਆਪਣੇ ਕੋਲ ਸੰਵਿਧਾਨ ਸਭਾ ਦਾ, 2 ਸਾਲ 11 ਮਹੀਨੇ 18 ਦਿਨ। ਇੰਡੀਅਨ ਕੋਨਸਟੀਟਿਊਂਟ ਅਸੈਂਬਲੀ, ਇੰਡੀਅਨ ਕੋਨਸਟੀਟਿਊਸ਼ਨ ਵਾਜ਼ ਅਡੋਪਟਡ, ਵੀ ਅਡੋਪਟ ਕਦੋਂ ਕੀਤਾ ਗਿਆ ਸੀ? ਦੇਖੋ ਯਾਰ, 2 ਡੇਟਸ ਸੰਵਿਧਾਨ ਸਭਾ ਦੇ ਲਈ ਯਾਦ ਕਰਨਾ ਤੁਸੀਂ। ਇੱਕ ਤਾਂ ਹੈਗਾ ਆਪਣੇ ਕੋਲ ਪ੍ਰਿਪੇਅਰ, ਔਰ ਦੂਸਰੀ ਹੈਗੀ ਡੇਟ, ਦੂਸਰਾ ਹੈਗਾ ਆਪਣੇ ਕੋਲ ਅਡੋਪਟ ਵਾਲੀ। ਆਪਣੇ ਕੋਲ ਜੇਕਰ ਪੁੱਛ ਲਿਆ ਜਾਵੇ ਸੰਵਿਧਾਨ ਆਪਾਂ ਕਿੰਨੀ ਤਰੀਕ ਨੂੰ ਬਣਾ ਕੇ ਰੈਡੀ ਕਰ ਚੁੱਕੇ ਸੀ ਸੰਵਿਧਾਨ ਦੀ ਕਾਪੀ, 26 ਨਵੰਬਰ 1949 ਨੂੰ ਸੰਵਿਧਾਨ ਦੀ ਨੋਟਬੁੱਕ ਆਪਣੇ ਕੋਲ ਰੈਡੀ ਪਈ ਸੀ। ਔਰ ਸੰਵਿਧਾਨ ਸਭਾ ਨੂੰ ਆਪਾਂ ਕਦੋਂ ਲਾਗੂ ਕੀਤਾ ਗਿਆ ਸਾਰਾ? 26 ਜਨਵਰੀ 1950 ਨੂੰ। ਠੀਕ ਹੈ, ਔਰ ਇਹ ਦਿਨ ਕਾਹਤੋਂ ਰੱਖਿਆ? ਲਾਹੌਰ ਸੈਸ਼ਨ, ਲਾਹੌਰ ਸੈਸ਼ਨ ਕਾਂਗਰਸ ਦਾ, ਇਸ ਕਰਕੇ ਇਹ ਤਰੀਕਾ ਮਿਥੀ ਗਈ ਹੈ, 26 ਜਨਵਰੀ 1950, ਬੀ ਆਪਸ਼ਨ ਗਈ। ਠੀਕ ਹੈ, ਅਗਲਾ ਕੁਸ਼ਚਨ ਹੈਗਾ ਵਿਚ ਆਫ ਦੀ ਫੋਲੋਇੰਗ ਵਾਜ ਨੋਟ ਇਨਕਲੂਡਡ, ਵੀ ਜਦੋਂ ਆਪਣਾ ਸੰਵਿਧਾਨ ਬਣ ਕੇ ਤਿਆਰ ਹੋਇਆ ਵਾ ਉਦੋਂ ਇਹਨਾਂ ਵਿੱਚੋਂ ਕਿਹੜਾ ਹਿੱਸਾ, ਹੇਠਲੀਆਂ ਆਪਸ਼ਨ ਵਿੱਚੋਂ ਕਿਹੜੀ ਚੀਜ਼ ਨਹੀਂ ਸੀ? ਦੇਖੋ, ਫੰਡਾਮੈਂਟਲ ਰਾਈਟ ਆਰਟੀਕਲ 12 ਤੋਂ 35, ਐਮਰਜੈਂਸੀ ਦੇ ਆਰਟੀਕਲ ਆਪਣੇ ਕੋਲ ਕਿੰਨੇ ਆ ਬਈ? ਐਮਰਜੈਂਸੀ ਦੇ ਆਰਟੀਕਲ ਆਪਣੇ ਕੋਲ 356 ਤੋਂ 360, ਯਾਦ ਕਰ ਲੈਣਾ ਆਪਣੇ ਕੋਲ ਐਮਰਜੈਂਸੀ ਕਿੰਨੇ ਦੇ ਵਿੱਚ ਆ? 352 ਤੋਂ 360, ਇਹਦਾ ਪਾਰਟ ਕਿੰਨਾ ਵਾ? ਪਾਰਟ ਆਪਣੇ ਕੋਲ 15, ਔਰ ਸੰਵਿਧਾਨ ਦਾ ਪਾਰਟ ਆਪਾਂ ਕਿੰਨਾ ਕੀਤਾ? ਪਾਰਟ 3। ਠੀਕ ਹੈ, ਔਰ ਆਪਣੇ ਕੋਲ ਕਿਹੜਾ ਪਾਰਟ ਉਦੋਂ ਨਹੀਂ ਸੀ ਜਦੋਂ ਆਪਣੇ ਕੋਲ ਸੰਵਿਧਾਨ ਲਾਗੂ ਕੀਤਾ? ਫੰਡਾਮੈਂਟਲ ਡਿਊਟੀਜ਼। ਜਦੋਂ ਆਪਣਾ ਸੰਵਿਧਾਨ ਬਣ ਕੇ ਤਿਆਰ ਹੋ ਚੁੱਕਿਆ ਵਾ ਉਦੋਂ ਆਪਣੇ ਕੋਲ ਫੰਡਾਮੈਂਟਲ ਡਿਊਟੀ ਦਾ ਜਿਹੜਾ ਚੈਪਟਰ ਦਾ ਪਾਰਟ ਆ ਇਹ ਹੈ ਨਹੀਂ ਸੀ। ਇਹਦਾ ਆਰਟੀਕਲ ਆਪਣੇ ਕੋਲ ਕਿੰਨਾ? 51A ਆ, ਔਰ ਪਾਰਟ ਆਪਣੇ ਕੋਲ 4A ਆ।
ਔਰ ਪ੍ਰੈਜ਼ੀਡੈਂਟ ਰੂਲ ਦਾ ਆਰਟੀਕਲ 356। ਠੀਕ ਹੈ, ਇਹਦੇ ਵਿੱਚ ਹੀ ਆ ਜਾਂਦਾ ਆਪਣੇ ਕੋਲ। ਦੇਖ ਲਓ ਬਈ, ਆਈ ਹੋਪ ਕਿ ਤੁਹਾਨੂੰ ਇਹ ਚੀਜ਼ ਸਮਝ ਆ ਗਈ ਹੋਵੇਗੀ। ਆਪਣੇ ਕੋਲ ਐਮਰਜੈਂਸੀ ਦਾ ਪਾਰਟ ਕਿੰਨਾ ਵਾ, ਪਾਰਟ ਆਪਣੇ ਕੋਲ 15 ਵਾ, ਔਰ ਆਪਣੇ ਕੋਲ ਪ੍ਰੈਜ਼ੀਡੈਂਟ ਰੂਲ ਆਰਟੀਕਲ ਕਹਿੰਦਾ 356 ਪਾਰਟ 15। ਠੀਕ ਹੈ, ਅੱਗੇ ਚੱਲਦੇ ਹਾਂ ਆਪਾਂ ਬਈ। ਹੁਣ ਆਹ ਕੁਸ਼ਚਨ ਆਪਾਂ ਕਰ ਚੁੱਕੇ ਹਾਂ ਵੀ 26 ਜਨਵਰੀ ਦਾ ਦਿਨ ਹੀ ਕਿਉਂ ਨਿਸ਼ਚਿਤ ਕੀਤਾ ਗਿਆ ਸੀਗਾ। ਠੀਕ ਹੈ, ਵੀ 26 ਜਨਵਰੀ ਦੀ ਤਰੀਕ ਆਪਣੇ ਕੋਲ ਸੰਵਿਧਾਨ ਦੀ ਨੋਟਬੁੱਕ ਆਪਾਂ ਕਰ ਚੁੱਕੇ ਹਾਂ ਵੀ 26 ਨਵੰਬਰ ਨੂੰ ਬਣ ਕੇ ਤਿਆਰ ਸੀ, ਪਰ ਆਪਾਂ 26 ਜਨਵਰੀ ਨੂੰ ਕਾਹਤੋਂ ਲੈ ਕੇ ਆਏ ਹਾਂ। ਪਹਿਲੀ ਏ ਆਪਸ਼ਨ ਬਣਦੀ ਪਈ ਆ, ਦੇਖ ਲਿਖੋ ਗਰਾਂ ਦੀ, 26 ਜਨਵਰੀ 1930 ਕੀ ਹੋਇਆ ਸੀ ਦਿਨ, ਲਾਹੌਰ ਸੈਸ਼ਨ। ਇਹ 'ਚ ਕੀ ਮਤਾ ਪਾਸ ਹੋਇਆ ਸੀ, ਪੂਰਨ ਸਵਰਾਜ, ਪੂਰਨ ਸਵਰਾਜ। ਪੂਰਨ ਸਵਰਾਜ ਦਾ ਕੀ ਮਤਲਬ ਆ, ਵੀ ਆਜ਼ਾਦੀ ਤੋਂ ਹੇਠਾਂ ਗੱਲ ਹੀ ਨਹੀਂ ਹੋਏਗੀ। ਠੀਕ ਹੈ, ਵੀ ਆਜ਼ਾਦੀ ਲੈ ਕੇ ਰਹਾਂਗੇ ਜੋ ਮਰਜ਼ੀ ਕਰ ਲਓ ਘਰਾਂ ਦੀ। ਉਸ ਤੋਂ ਬਾਅਦ ਹਾਊ ਮੈਨੀ ਪਾਰਟਸ ਆਰ ਦੇਅਰ ਇਨ ਦੀ ਕੋਨਸਟੀਟਿਊਸ਼ਨ, ਇਹ ਆਪਣੇ ਕੋਲ 25 ਪਾਰਟਸ। ਦੇਖੋ, ਜਦੋਂ ਆਪਣਾ ਸੰਵਿਧਾਨ 26 ਨਵੰਬਰ 1949 ਨੂੰ ਬਣ ਕੇ ਰੈਡੀ ਹੋਇਆ, ਉਦੋਂ ਆਪਣੇ ਕੋਲ ਕੀ ਕੁਛ ਸੀ, ਪ੍ਰੀਐਂਬਲ, ਪ੍ਰਸਤਾਵਨਾ, 395 ਆਰਟੀਕਲਸ, 8 ਸ਼ੈਡਿਊਲਸ, ਅਨੁਸੂਚੀਆਂ, ਔਰ 22 ਭਾਗ ਸੀਗੇ। ਠੀਕ ਹੈ, ਔਰ ਆਪਾਂ ਅੱਜ ਦੇ ਟਾਈਮ 'ਚ ਦੇਖਿਆ ਜਾਵੇ, ਅੱਜ ਦੇ ਡੇਟ ਵਿੱਚ, ਅੱਜ ਦੇ ਦਿਨ 'ਤੇ ਪ੍ਰੀਐਂਬਲ ਆਪਣੇ ਸੰਵਿਧਾਨ ਦਾ ਪਾਰਟ ਹੈਗੀ ਆ, ਪ੍ਰਸਤਾਵਨਾ। ਆਰਟੀਕਲ ਆਪਣੇ ਕੋਲ ਕਿੰਨੇ ਆ, 448 ਆ। ਸ਼ੈਡਿਊਲ ਕਿੰਨੇ ਆ, 12 ਸ਼ੈਡਿਊਲ ਆ, ਔਰ ਭਾਗ ਕਿੰਨੇ ਹੋ ਗਏ, 25 ਭਾਗ ਹੋ ਗਏ। ਇਹ ਡਿਫਰੈਂਸ ਬਈ ਤੁਹਾਨੂੰ ਬਿਲਕੁਲ ਕਲੀਅਰ ਹੋਣਾ ਚਾਹੀਦਾ ਤੁਹਾਡੇ ਮਾਇੰਡ ਵਿੱਚ। ਆਰਟੀਕਲ ਦੀ ਗਿਣਤੀ ਵੱਧਦੀ ਘੱਟਦੀ ਰਹਿੰਦੀ ਹੈ, ਇਹਨੂੰ ਨੈੱਟ ਦੇ ਉੱਤੇ ਚੈੱਕ ਕਰਕੇ ਅਪਡੇਟ ਕਰਦੇ ਰਹੇ ਆਪਣੇ ਅਕੋਰਡਿੰਗ। ਠੀਕ ਹੈ ਬਈ, ਅੱਗੇ ਚੱਲਦੇ ਹਾਂ ਆਪਾਂ। ਔਰ ਜੋ ਵੀ ਸਟੂਡੈਂਟ ਇਹਨੇ ਕਲਾਸਿਸ ਕਰਨਾ ਚਾਹੁੰਦੇ ਆ, ਉਹ ਚੈਨਲ ਦੇ ਉੱਤੇ ਪੰਗਾ ਵਾ, ਡਿਟੇਲ ਕਲਾਸਿਸ ਕਰਾ ਚੁੱਕੇ ਹਾਂ ਬਈ ਇਸੇ ਮਹੀਨੇ 'ਚ। ਅੱਗੇ ਹੈਗਾ, ਵਿੱਚ ਅਮੰਗ ਦੀ ਫੋਲੋਇੰਗ ਸਟੇਟ ਡਜ਼ ਨੋਟ ਕਮ ਅੰਡਰ ਦੀ 6th ਸ਼ੈਡਿਊਲ, ਵੀ ਕਿਹੜੀਆਂ ਸਟੇਟਾਂ ਵਾ 6th ਸ਼ੈਡਿਊਲ ਦੇ ਵਿੱਚ ਨਹੀਂ ਆਉਂਦੀਆਂ। ਪਹਿਲਾਂ ਦੇਖੋ, 6th ਸ਼ੈਡਿਊਲ ਦੇ ਵਿੱਚ ਸਟੇਟਾਂ ਆਉਂਦੀਆਂ ਕਿਹੜੀਆਂ, 4 ਸਟੇਟਾਂ। 4 ਸਟੇਟਾਂ ਨੂੰ ਆਪਾਂ ਕਿੱਦਾਂ ਯਾਦ ਕੀਤਾ ਹੋਇਆ, ATTM ਕਰਕੇ। ਠੀਕ ਹੈ, ਆਪਣੇ ਕੋਲ 4 ਸਟੇਟਾਂ ਆਉਂਦੀਆਂ। ਪਹਿਲਾਂ ਆਸਾਮ, ATM ਯਾਦ ਰੱਖੋ, ਆਸਾਮ, ਤ੍ਰਿਪੁਰਾ, ਮੇਘਾਲਿਆ ਐਂਡ ਮਿਜ਼ੋਰਮ। ਆਪਣੀ ਵੀ ਟੀ ਐਕਸਟਰਾ ਹੈ, ਆਪਣੀ ਐਮ ਐਕਸਟਰਾ ਕਰਨੀ ਹੈ। ਠੀਕ ਹੈ, ਆਪਣੇ ਤੋਂ ਸਟੇਟਾਂ ਪੁੱਛਿਆ ਗਿਆ ਵੀ 4th ਸ਼ੈਡਿਊਲ ਦੇ ਵਿੱਚ, 6th ਸ਼ੈਡਿਊਲ ਦੇ ਵਿੱਚ ਕਿਹੜੀਆਂ ਕਿਹੜੀਆਂ ਸਟੇਟਾਂ ਆਉਂਦੀਆਂ ਵਾ। ਆਪਣੇ ਕੋਲ 4 ਸਟੇਟਾਂ ਵਾ ATM ਕਰਕੇ। ਠੀਕ ਹੈ, ਆਸਾਮ, ਤ੍ਰਿਪੁਰਾ, ਮੇਘਾਲਿਆ, ਮਿਜ਼ੋਰਮ। ਹੁਣ ਇਹਦੇ ਵਿੱਚ ਕਿਹੜੀ ਨਹੀਂ ਗਈ, ਸੀ ਡੀ ਆਪਸ਼ਨ ਆ ਬਈ, ਡੀ ਆਪਸ਼ਨ ਆ, ਇਹ ਆਪਣੇ ਕੋਲ ਸਿੱਕਿਮ 6th ਸ਼ੈਡਿਊਲ 'ਚ ਨਹੀਂ ਆਉਂਦਾ। ਹੁਣ 6th ਸ਼ੈਡਿਊਲ 'ਚ ਆਪਣੇ ਕੋਲ ਹੈਗਾ ਕੀ ਆ, ਆਪਣੇ ਕੋਲ ਬਈ ਇਹਨਾਂ ਥੋੜ੍ਹੀ ਜਿਹੀ ਆਜ਼ਾਦੀ ਦਿੱਤੀ ਹੋਈ ਆ ਵੀ ਕੋਈ ਵੀ ਕਾਨੂੰਨ ਆ ਇੱਥੇ ਡਾਇਰੈਕਟ ਲਾਗੂ ਨਹੀਂ ਹੋਣਾ ਗਾ।
ਠੀਕ ਹੈ, ਕੋਈ ਵੀ ਕਾਨੂੰਨ ਆ ਇਹ ਜਿਹੜੀਆਂ ਚਾਰ ਸਟੇਟਾਂ ਵਾ ਇੱਥੇ ਡਾਇਰੈਕਟ ਲਾਗੂ ਨਹੀਂ ਹੋਣਾ, ਕੇਂਦਰ ਦੇ ਜਾਂ ਰਾਜ ਸਰਕਾਰ ਦੁਆਰਾ ਬਣਾਇਆ ਗਿਆ ਉਹ ਥੋੜ੍ਹਾ ਜਿਹਾ ਮੋਡੀਫਾਈ ਹੋ ਕੇ ਲੱਗੂਗਾ, ਬਸ ਇਹ ਫਰਕ ਆ, ਸਿੱਕਮ ਯਾਦ ਰੱਖਣਾ ਬਈ। ਉਸ ਤੋਂ ਬਾਅਦ ਵਿੱਚ ਉਹਦੀ ਕੰਟਰੀ ਇੰਜੋਏ ਦੀ ਫੈਡਰਲ ਫਾਰਮ ਆਫ ਗਵਰਨਮੈਂਟ US ਆ ਬਈ। ਹੁਣ ਫੈਡਰਲ ਫਾਰਮ ਆਫ ਗਵਰਨਮੈਂਟ ਹੁੰਦੀ ਕਿਹੜੀ ਆ? ਸੈਂਟਰ ਤੇ ਸਟੇਟ ਆ ਬਈ, ਕੇਂਦਰ ਤੇ ਰਾਜ ਆ, ਇਹਨਾਂ ਵਿੱਚ ਪਾਵਰ ਡਿਸਟ੍ਰੀਬਿਊਟ ਕੀਤੀ ਹੁੰਦੀ ਆ, ਪਾਵਰ ਦੀ ਵੰਡ ਹੋਈ ਹੁੰਦੀ, ਡਿਸਟ੍ਰੀਬਿਊਸ਼ਨ ਆਫ ਪਾਵਰ, ਠੀਕ ਹੈ, ਇਹ ਹੁੰਦੀ ਹੈ ਫੈਡਰਲ ਫਾਰਮ ਆਫ ਗਵਰਨਮੈਂਟ, ਜਿੱਥੇ ਵੀ ਰਾਜਾਂ ਤੇ ਕੇਂਦਰ ਦੇ ਵਿੱਚ ਪਾਵਰ ਆ ਵੰਡ ਕੀਤੀ ਹੋਈ ਹੈ। ਅਗਲਾ ਕੁਸ਼ਚਨ, ਦਾ ਇੰਡੀਅਨ ਪਾਰਲੀਮੈਂਟ ਸਿਸਟਮ ਇਜ਼ ਡਿਫਰੈਂਟ ਫਰੋਮ ਦੀ ਬ੍ਰਿਟਿਸ਼ ਪਾਰਲੀਮੈਂਟ ਸਿਸਟਮ ਇਨ ਦੈਟ, ਵੀ ਜਿਹੜੀ ਆਪਣੇ ਇੰਡੀਅਨ ਪਾਰਲੀਮੈਂਟ ਸਿਸਟਮ ਆ ਉਹ ਬ੍ਰਿਟਿਸ਼ ਵਾਲੀ ਬ੍ਰਿਟਿਸ਼ ਸਰਕਾਰ ਤੋਂ ਕਿਸ ਤਰੀਕੇ ਨਾਲ ਵੱਖਰਾ, ਵੀ ਸਰਕਾਰ ਦਾ ਆਪਣੇ ਇੰਡੀਅਨ ਸਰਕਾਰ ਦਾ ਔਰ ਬ੍ਰਿਟਿਸ਼ ਯੂਕੇ ਵਾਲੀ ਸਰਕਾਰ ਦਾ ਕਿੱਦਾਂ ਫਰਕ ਆ? ਹੁਣ ਦੇਖੋ, ਪਹਿਲੀ ਆਪਸ਼ਨ ਬੋਥ ਰੀਅਲ ਐਂਡ ਨੋਮੀਨਲ ਐਗਜ਼ੀਕਿਊਟਿਵ, ਇਹਦਾ ਮਤਲਬ ਕੀ ਆ ਵੀ ਅਸਲੀ ਸ ਅਸਲੀ ਔਰ ਨਾ ਮਾਤਰ, ਉੱਥੇ ਅਸਲੀ 'ਚ ਕੌਣ ਕੰਮ ਕਰਦਾ? ਪ੍ਰਾਈਮ ਮਿਨਿਸਟਰ ਕਰਦਾ। ਨਾ ਮਾਤਰ ਕੌਣ ਹੁੰਦਾ? ਆਪਣੇ ਕੌਣ ਆ? ਪ੍ਰੈਜ਼ੀਡੈਂਟ ਆ। ਔਰ ਉੱਥੇ ਵੀ ਯੂਕੇ ਵਿੱਚ ਕੌਣ ਆ? ਕੁਈਨ ਆ ਬਈ, ਕੁਈਨ ਜਾਂ ਕਿੰਗ ਉੱਥੋਂ ਦਾ ਜੋ ਵੀ ਆ। ਹੁਣ ਇਹ ਤਾਂ ਆਪਣੇ ਹੋ ਗਏ ਸੇਮ, ਰੀਅਲ ਪਾਵਰ ਕਿਹਦੇ ਕੋਲ ਅਤੇ ਨੋਮੀਨਲ, ਸਮਝ ਗਏ। ਦੂਸਰਾ ਹੈਗਾ ਕੋਲੈਕਟਿਵ ਰਿਸਪੋਂਸੀਬਿਲਟੀ, ਵੀ ਸਾਰੇ ਮਿਲ ਕੇ ਜ਼ਿੰਮੇਵਾਰ ਆ, ਜਿੰਨੇ ਵੀ ਚੁਣੀ ਹੋਈ ਸਰਕਾਰ ਆ ਉਹ ਜ਼ਿੰਮੇਵਾਰ ਆ, ਠੀਕ ਹੈ, ਇਹ ਵੀ ਸਹੀ ਆ। ਬਾਈ ਕੈਮਰਲਿਜ਼ਮ, ਦੋ ਸਦਨੀ, ਠੀਕ ਹੈ, ਦੋ ਸਦਨੀ ਦਾ ਬਾਈ ਕੈਮਰਲਿਜ਼ਮ, ਇਹ ਵੀ ਬਿਲਕੁਲ ਸਹੀ ਆਪਸ਼ਨ ਆ। ਆਪਣੇ ਵੀ ਦੋ ਸਦਨੀ ਆ ਸੈਂਟਰ ਵਿੱਚ ਔਰ ਉਹਨਾਂ ਦੇ ਵੀ ਦੋ ਸਦਨੀ ਆ। ਆਪਣੇ ਕੋਲ ਆਪਸ਼ਨ ਹੈਗੀ ਹੈ ਡੀ, ਜੁਡੀਸ਼ੀਅਲ ਰਿਵਿਊ। ਕੀ ਫਰਕ ਆ ਬਈ ਆਪਣੀ ਪਾਰਲੀਮੈਂਟ ਦਾ ਅਤੇ ਉੱਥੇ ਦੀ ਪਾਰਲੀਮੈਂਟ ਦਾ? ਜੁਡੀਸ਼ੀਅਲ ਰਿਵਿਊ, ਜਿਹੜੀ ਆਪਣੀ ਜੁਡੀਸ਼ੀਅਲ ਰਿਵਿਊ ਆ ਇੰਡੀਆ ਵਾ, ਇੱਥੇ ਜੁਡੀਸ਼ੀਅਲ ਰਿਵਿਊ ਕੌਣ ਕਰਦਾ? ਆਪਣੇ ਅਦਾਲਤ ਕਰਦਾ, ਸੁਪਰੀਮ ਕੋਰਟ ਕਰਦਾ। ਸੁਪਰੀਮ ਕੋਰਟ ਜੋ ਵੀ ਆਰਡਰ ਪਾਸ ਕਰ ਦਿੰਦਾ ਉਹ ਲਾਅ ਬਣ ਜਾਂਦਾ। ਪਰ ਉੱਧਰ ਯੂਕੇ ਵਾਲੇ ਪਾਸੇ ਕੀ ਹੈ? ਉੱਧਰਲੇ ਪਾਸੇ ਪਾਰਲੀਮੈਂਟ ਸੁਪਰੀਮ ਆ, ਉੱਧਰ ਕੀ ਹੈ? ਪਾਰਲੀਮੈਂਟ ਸੁਪਰੀਮ ਆ। ਆਪਣੇ ਇੰਡੀਆ 'ਚ ਕੋਨਸਟੀਟਿਊਸ਼ਨ ਸੁਪਰੀਮ ਆ ਬਈ, ਸੰਵਿਧਾਨ 'ਚ ਜੋ ਚੀਜ਼ ਲਿਖੀ ਹੋਈ ਆ ਉਹਨੂੰ ਸਿਰ ਮੱਥੇ ਰੱਖ ਕੇ ਚੱਲਣਾ ਵਾ। ਉੱਧਰਲੇ ਪਾਸੇ ਕੀ? ਜੋ ਸਰਕਾਰ ਨੇ ਕਹਿਤਾ ਵੀ ਉਹ ਸੁਪਰੀਮ ਆ। ਇਸੇ ਤਰੀਕੇ ਨਾਲ ਜੁਡੀਸ਼ੀਅਲ ਰਿਵਿਊ ਕੀ ਹੈ? ਜੁਡੀਸ਼ੀਅਲ ਰਿਵਿਊ ਆਪਾਂ ਕਲਾਸ 'ਚ ਕੀਤਾ ਸੀ, ਜਦੋਂ ਜੁਡੀਸ਼ਰੀ ਚੈੱਕ ਕਰਦੀ ਆ। ਹੁਣ ਯੂਕੇ ਦੀ ਸਰਕਾਰ, ਯੂਕੇ ਦੀ ਗਵਰਨ ਅਦਾਲਤ ਆ, ਕੋਈ ਸੁਪਰੀਮ ਕੋਰਟ ਆ ਉੱਥੋਂ ਦਾ, ਉਹ ਪਾਰਲੀਮੈਂਟ ਦੇ ਬਣਾਏ ਹੋਏ ਡਿਸੀਜ਼ਨ ਨੂੰ, ਠੀਕ ਹੈ, ਪਾਰਲੀਮੈਂਟ ਦੇ ਕੀਤੇ ਹੋਏ ਲਾਅ ਨੂੰ ਚੇਂਜ ਨਹੀਂ ਕਰ ਸਕਦਾ, ਉਹਦਾ ਰਿਵਿਊ ਨਹੀਂ ਕਰ ਸਕਦਾ, ਠੀਕ ਹੈ, ਉਹਨੂੰ ਰੱਦ ਨਹੀਂ ਕਰ ਸਕਦਾ। ਇਸ ਕਰਕੇ ਆਪਣੀ ਆਪਸ਼ਨ ਡੀ ਬਣਦੀ, ਜੁਡੀਸ਼ੀਅਲ ਰਿਵਿਊ ਆਪਣਾ ਅਦਾਲਤ ਕੀ ਹੈ? ਇੱਧਰਲੇ ਪਾਸੇ ਸੁਪਰੀਮ ਕੋਰਟ ਆਪਣੇ ਇੰਡੀਆ 'ਚ ਜੁਡੀਸ਼ੀਅਲ ਰਿਵਿਊ ਕਰਕੇ, ਠੀਕ ਹੈ, ਬੇਸਿਕ ਸਟਰਕਚਰ ਵਾਲਾ ਕੰਸੈਪਟ ਦੇ ਕੇ ਕੁਛ ਵੀ ਕਰ ਸਕਦੀ ਹੈ ਆਪਣੀ ਅਦਾਲਤ, ਇਹ ਫਰਕ ਆ। ਆਪਣੇ ਜੁਡੀਸ਼ੀਅਲ ਰਿਵਿਊ ਬਹੁਤ ਸਟਰੋਂਗ ਆ, ਠੀਕ ਹੈ, ਇੱਧਰਲੇ ਪਾਸੇ ਜੁਡੀਸ਼ੀਅਲ ਰਿਵਿਊ ਇੰਨਾ ਨਹੀਂ ਹੋ ਸਕਦਾ ਗਾ, ਬਸ ਵੀਕ ਆ ਇੱਧਰਲੇ ਪਾਸੇ। ਫਰਕ ਸਮਝ ਕੇ ਬਈ, ਜੁਡੀਸ਼ੀਅਲ ਰਿਵਿਊ ਕੀ ਹੁੰਦਾ? ਵੀ ਜੁਡੀਸ਼ਰੀ ਆ, ਅਦਾਲਤ ਆ, ਜਾਂਚ ਕਰਦੀ ਆ, ਚੈੱਕ ਕਰਦੀ ਆ ਵੀ ਜੁਡੀਸ਼ਰੀ ਵੀ ਕੰਮ ਸਹੀ ਤਰੀਕੇ ਨਾਲ ਹੋਇਆ ਕਿ ਨਹੀਂ ਹੋਇਆ। ਆਪਣੇ ਇੰਡੀਆ 'ਚ ਕੀ ਆ? ਸਟਰੋਂਗ ਆ, ਠੀਕ ਹੈ, ਅੱਗੇ ਚੱਲਦੇ ਹਾਂ ਵੀ ਆਪਾਂ। ਉਹ ਸੈਡ ਇੰਡੀਆ ਐਜ ਕੁਆਜ਼ਾਈ ਫੈਡਰਲ, ਇਹਦਾ ਹੈਗਾ ਬਈ ਕੇ ਸੀ ਵੇਰਾ,
ਠੀਕ ਹੈ, ਇਹ ਆਪਣੇ ਕੋਲ ਡੀ ਆਪਸ਼ਨ ਆ, ਯਾਦ ਕਰ ਲੈਣਾ। ਕੋਨਸਟੀਟਿਊਸ਼ਨ ਆਫ ਇੰਡੀਆ ਡਿਕਲੇਅਰ ਟੂ ਬੀ ਅਡੋਪਟਡ ਐਂਡ ਇਨੈਕਟਡ ਬਾਈ, ਇਹਦੇ ਦੁਆਰਾ ਆਪਾਂ ਕੁਸ਼ਚਨ ਪਿੱਛੇ ਕਰਕੇ ਆ ਚੁੱਕੇ, ਕੋਨਸਟੀਟਿਊਂਟ ਅਸੈਂਬਲੀ, ਸੰਵਿਧਾਨ ਲਾਗੂ ਅਤੇ ਐਲਾਨਿਆ ਗਿਆ ਕਿਹਨੇ ਕੀਤਾ, ਕੋਨਸਟੀਟਿਊਂਟ ਅਸੈਂਬਲੀ ਨੇ। ਵਿੱਚ ਅਮੰਗ ਦੀ ਫੋਲੋਇੰਗ ਇਜ਼ ਨੋਟ ਪਾਰਟ ਆਫ ਬੇਸਿਕ ਸਟਰਕਚਰ, ਦੇਖੋ ਬੇਸਿਕ ਸਟਰਕਚਰ ਦੇ ਕੁਸ਼ਚਨ ਪੁੱਛੇ ਜਾਂਦੇ ਆ, ਇਹ ਆਪਾਂ ਕਲਾਸ ਵਿੱਚ ਫੁੱਲ ਡਿਟੇਲ ਦੇ ਨਾਲ ਕੀਤਾ। ਕੀ ਕਿਹਾ ਗਿਆ, ਵਿੱਚ ਅਮੰਗ ਦੀ ਫੋਲੋਇੰਗ ਨੋਟ ਬੇਸਿਕ ਫੀਚਰ ਆਫ ਕੋਨਸਟੀਟਿਊਸ਼ਨ। ਹੁਣ ਜਦੋਂ ਆਪਾਂ ਕਲਾਸ 'ਚ ਕੀਤਾ ਸੀ, ਮੈਂ ਤੁਹਾਨੂੰ ਕੀ ਕਿਹਾ ਸੀ ਵੀ ਆਪਾਂ ਨੈਗੇਟਿਵ ਤੋਂ ਨੈਗੇਟਿਵ, ਮਾੜੀ ਤੋਂ ਮਾੜੀ ਚੀਜ਼ ਛਾਂਟਣੀ ਆ, ਆਪਾਂ ਸਹੀ ਆਪਸ਼ਨ 'ਤੇ ਪਹੁੰਚ ਜਾਂਗੇ। ਫੰਡਾਮੈਂਟਲ ਰਾਈਟ ਅੱਗੇ ਚੱਲਦੇ ਹਾਂ ਆਪਾਂ, ਇੰਡੀਪੈਂਡੈਂਸ ਆਫ ਜੁਡੀਸ਼ਰੀ, ਫੈਡਰਲਿਜ਼ਮ, ਦਾ ਅਨਕੁਸ਼ਚਨਡ ਰਾਈਟ ਆਫ ਪਾਰਲੀਮੈਂਟ ਟੂ ਅਮੈਂਡ ਦੀ ਪਾਰਟ ਆਫ ਦੀ ਕੋਨਸਟੀਟਿਊਸ਼ਨ। ਹੁਣ ਡੀ ਆਪਸ਼ਨ ਬਿਲਕੁਲ ਸਹੀ ਆ ਬਈ, ਇਹ ਕਿੱਦਾਂ ਸਹੀ ਆ, ਆਪਸ਼ਨ ਕੀ ਇਹ ਵੀ ਅਨਕੁਸ਼ਚਨ, ਵੀ ਸਵਾਲ ਹੀ ਨਹੀਂ ਕੀਤਾ ਜਾ ਸਕਦਾ ਪਾਰਲੀਮੈਂਟ ਨੂੰ, ਉਹ ਅਮੈਂਡ ਕਰਦੀ ਰਹੇ, ਅਮੈਂਡ ਕੀ ਹੁੰਦਾ ਸੋਧ, ਸੋਧ ਕਰ ਦੇਵੇ ਕਿਸੇ ਵੀ ਪਾਰਟ ਵਿੱਚ ਬਿਨਾਂ ਕੁਸ਼ਚਨ, ਵੀ ਉਹਨੂੰ ਕੋਈ ਪਾਰਲੀਮੈਂਟ ਨੂੰ ਕੋਈ ਵੀ ਕੁਸ਼ਚਨ ਨਾ ਪੁੱਛੇ ਵੀ ਆਹ ਤੁਸੀਂ ਕਿਉਂ ਕੀਤਾ। ਠੀਕ ਹੈ, ਇਹ ਆਪਣੇ ਸੰਵਿਧਾਨ ਦਾ ਬੇਸਿਕ ਫੀਚਰ ਨਹੀਂ ਗਾ, ਬੇਸਿਕ ਸਟਰਕਚਰ ਨਹੀਂ ਗਾ। ਹੁਣ ਬੇਸਿਕ ਸਟਰਕਚਰ ਆਪਾਂ ਕਲਾਸ 'ਚ ਕੀਤੀ ਸੀ, ਕਿੱਥੋਂ ਨਿਕਲ ਕੇ ਆਈ ਆ, ਆਪਣੇ ਕੋਲ ਕੇਸ਼ਵਾਨੰਦ ਭਾਰਤੀ ਕੇਸ ਆ, ਠੀਕ ਹੈ, ਉਹ ਯਾਦ ਕਰ ਲੈਣਾ। ਕੇਸ਼ਵਾਨੰਦ ਭਾਰਤੀ ਕੇਸ 'ਚੋਂ ਬੇਸਿਕ ਸਟਰਕਚਰ ਨਿਕਲ ਕੇ ਆਈ, ਕੀ ਕਿਹਾ ਗਿਆ ਸੀ ਅਦਾਲਤ ਨੇ, ਕੀ ਕਿਹਾ ਕੇਸ਼ਵਾਨੰਦ ਭਾਰਤੀ ਕੇਸ 'ਚ, ਅਦਾਲਤ ਨੇ ਇਹ ਕਿਹਾ ਸਰਕਾਰ ਨੂੰ ਵੀ ਤੁਸੀਂ ਜੋ ਮਰਜ਼ੀ ਕਰ ਲਓ, ਸਰਕਾਰ ਨੂੰ ਖੁੱਲ੍ਹੀ ਛੋਟ ਦਿੱਤੀ, ਜੋ ਮਰਜ਼ੀ ਅਮੈਂਡ ਕਰੀ ਚੱਲੋ, ਠੀਕ ਹੈ, ਪਰ ਤੁਸੀਂ ਬੇਸਿਕ ਸਟਰਕਚਰ ਆ ਇਹਨੂੰ ਨਹੀਂ ਚੇਂਜ ਕਰ ਸਕਦੇ ਸੰਵਿਧਾਨ ਦੇ ਬੇਸਿਕ ਸਟਰਕਚਰ, ਵੀ ਚੰਗੀਆਂ ਚੰਗੀਆਂ ਚੀਜ਼ਾਂ, ਵੀ ਸੰਵਿਧਾਨ ਕਿੰਨਾ ਚੀਜ਼ਾਂ 'ਤੇ ਖੜਾ ਹੋਇਆ ਵਾ, ਠੀਕ ਹੈ। ਅਗਰ ਇਹਦੀ ਡਿਟੇਲ ਕਰਨੀ ਹੈ ਤਾਂ ਕਲਾਸਿਸ ਜ਼ਰੂਰ ਕਰਿਓ, ਠੀਕ ਹੈ, ਅੱਗੇ ਚੱਲਦੇ ਹਾਂ। ਅਮੈਂਡਮੈਂਟ ਦਾ ਆਰਟੀਕਲ 368 ਆਫ ਦੀ ਕੋਨਸਟੀਟਿਊਸ਼ਨ ਡੀਲ ਵਿਦ ਅਮੈਂਡਮੈਂਟ ਦੇ ਨਾਲ ਆਵੇ, ਠੀਕ ਹੈ, ਫਾਈਨੈਂਸ਼ੀਅਲ ਐਮਰਜੈਂਸੀ ਨਹੀਂ, ਰਿਜ਼ਰਵੇਸ਼ਨ ਨਹੀਂ, ਆਫੀਸ਼ੀਅਲ ਲੈਂਗੁਏਜ ਇਹ ਕੁਛ ਨਹੀਂ ਗਾ ਵੀ ਆਪਣੇ ਕੋਲ ਆਪਸ਼ਨ ਵਧੀ ਆ, ਇਹ ਆਪਸ਼ਨ ਬਣਦੀ ਆਪਣੇ ਕੋਲ ਅਮੈਂਡਮੈਂਟ ਆ, ਠੀਕ ਹੈ, ਯਾਦ ਕਰਨਾ। ਅੱਗੇ ਚੱਲਦੇ ਹਾਂ, ਫੋਰਮ ਆਫ ਵਿੱਚ ਆਫ ਦੀ ਫੋਲੋਇੰਗ ਕੰਟਰੀ ਇੰਡੀਅਨ ਕੋਨਸਟੀਟਿਊਸ਼ਨ ਬੋਰੋਡ ਦਾ ਫੀਚਰ, ਵੀ ਆਪਾਂ ਲਿਖਤੀ ਸੰਵਿਧਾਨ ਦਾ ਕਿੱਥੋਂ ਲਿਆ ਵਾ, US ਤੋਂ, ਰਿਟਨ ਕੋਨਸਟੀਟਿਊਸ਼ਨ ਦਾ ਫੀਚਰ ਆਪਾਂ US ਤੋਂ ਲਿਆ ਵਾ, ਧਿਆਨ 'ਚ ਰੱਖਣਾ, ਯਾਦ ਕਰਨਾ। ਫੈਡਰਲ ਫੀਚਰ ਮੈਂ ਤੁਹਾਨੂੰ ਦੱਸਿਆ ਵਾ, ਫੈਡਰਲ ਸਿਸਟਮ ਆ, ਇੰਡੀਆ ਨੇ ਕਿੱਥੋਂ ਬੋਰੋ ਕੀਤਾ ਵਾ, ਕੈਨੇਡਾ ਵਾਲਾ, ਠੀਕ ਹੈ। ਫੈਡਰਲ ਸਿਸਟਮ ਵਿਦ ਦੀ ਸਟਰੋਂਗ ਸੈਂਟਰ, ਫੈਡਰਲ ਸਿਸਟਮ ਕੀ ਚੀਜ਼ ਆ, ਵੀ ਪਾਵਰ ਦੀ ਡਿਸਟ੍ਰੀਬਿਊਸ਼ਨ ਆ ਸੈਂਟਰ ਅਤੇ ਸਟੇਟ ਵਿੱਚ, ਕਲੀਅਰ ਆ। ਹੁਣ ਕੁਸ਼ਚਨ ਕੀ ਦਾ, ਫੈਡਰਲ ਸਿਸਟਮ ਵਿਦ ਸਟਰੋਂਗ ਸੈਂਟਰ, ਹੁਣ ਇਹ ਡਿਫਰੈਂਟ ਆ ਫੈਡਰਲ ਸਿਸਟਮ, ਸਟਰੋਂਗ ਸੈਂਟਰ ਕਿੱਥੇ ਕੀਤਾ ਗਿਆ, ਵੀ ਕੇਂਦਰ ਕੋਲ ਜ਼ਿਆਦਾ ਪਾਵਰ ਹੈ ਐਸ ਕੰਪੇਅਰ ਟੂ ਸਟੇਟ, ਇਹ ਆਪਾਂ ਕੈਨੇਡਾ ਤੋਂ ਲਿਆ ਵਾ। ਅੱਗੇ ਦਾ ਕੋਨਸਟੀਟਿਊਸ਼ਨ ਆਫ ਇੰਡੀਆ ਬੋਰੋਡ ਦਾ ਸਕੀਮ ਆਫ ਫੈਡਰੇਸ਼ਨ, ਇਹ ਆਪਾਂ ਹੁਣੇ ਕਰਕੇ ਆਏ ਕੁਸ਼ਚਨ, ਕੈਨੇਡਾ ਫੈਡਰੇਸ਼ਨ ਲਿਖਦੇ ਨੇ, ਫੈਡਰਲ ਸਿਸਟਮ ਲਿਖਦੇ, ਕੁਛ ਮਰਜ਼ੀ ਵਰਡ ਆ ਜੇ, ਆਪਾਂ ਕੈਨੇਡਾ ਤੋਂ ਲਿਆ ਹੈ। ਦਾ ਇੰਡੀਅਨ ਫੈਡਰਲਿਜ਼ਮ, ਇਹ ਵੀ ਰਿਪੀਟਡ ਕੁਸ਼ਚਨ ਆ, ਕਿੱਥੋਂ ਲਿਆ ਵਾ, ਆਪਾਂ ਕੈਨੇਡਾ ਤੋਂ, ਠੀਕ ਆ, ਇਹ ਯਾਦ ਕਰ ਲੈਂਦੇ ਹਾਂ। ਹੁਣ ਵੀ ਅੱਜ ਦੀ ਕਲਾਸ ਵਿੱਚ ਆਪਣੇ ਇੰਨੇ MCQ ਆ, ਆਹ ਟੈਲੀਗ੍ਰਾਮ ਚੈਨਲ ਆ, ਇੱਥੇ ਤੁਹਾਨੂੰ ਇਹ PDF ਸ਼ੇਅਰ ਕਰ ਦਿੱਤਾ ਜਾਊਗਾ, ਔਰ ਆਹ ਸਾਡੇ ਬੈਚ ਚੱਲਦੇ ਆ, ਅਗਰ ਤੁਹਾਨੂੰ ਸਾਡਾ ਪੜ੍ਹਾਉਣਾ ਕੰਟੈਂਟ ਵਧੀਆ ਲੱਗਦਾ ਤਾਂ ਤੁਸੀਂ ਆਪਣਾ ਜੁਆਇਨ ਕਰ ਸਕਦੇ ਆ, ਠੀਕ ਹੈ।
ਥੈਂਕ ਯੂ।